सो जी माँ द लाडला फिल्म कल रिलीज होन जा रही है, यानी कि 16 सितंबर रिलीज होन जा रही है, बट आज इस फिल्म का प्रेमियर है और फिल्म के प्रेमियर तो देखते हैं कि स्टार इतने जड़े हैं वो पहुँचते हैं और उन्होंने तो जरूर जानेंगे कि फिल्म के रिव्यूज़ की है, उन्होंने किन्नी आएगी फिल्म जी है माँ द लाडला पसंद। हालांकि इन्ना पता चलिया है कि तरसेम जस्सड़ और नीरू बाजवा इतने नहीं पहुँच सकेंगे क्योंकि वो अपने अगले शूट यहाँ से अपने अगले काम के लिए बिजी ने, बट जिड़े भी इतने आर्टिस्ट पहुँचे उन्होंने जरूर गलबात करा और जानते हैं कि उन्होंने रिव्यूज़ की है फिल्म माँ द लाडला लैके। सो जस बाजवा साढ़े इतने मौजूद ने, जस फिल्म कैसी लगी थानू? बहुत वधिया जी, सारे परिवार देखनी चाहिए है। तरसेम भाई एक डिफरेंट रूप दे विच है, सारी टीम ने बहुत वधिया काम किया, लहिंदे पंजाब वाले चढ़ते पंजाब वाले ऑन स्क्रीन सारे बहुत वधिया लग रहे थे। सो चल जिंदी भी आएगी थोड़ी अगे नीरू बाजवा नू नाल आए फिल्म, सो ओहदे लई किन्ने एक्साइटेड? वो सेम टीम है जी, वो टॉपिक थोड़ा होर है, पंजाब दे मुद्दियां ते गल की गई है, इहदा एक आपदा जनरल है, उहदा एक आपदा जनरल है, पर टीम सेम है, उदय ने वो डायरेक्ट की है, जग्गी ने लिखी है जी, नीरू जी नाल ने। ते तुसी दसो इतने माँ का लाडला है ना, हर बच्चा अपना माँ का लाडला होंगे, तो तुहानू घर दे लाड प्यार ना की बोलते, की नाम नू बुलांदे? मैनू जस्सा ही कहिंदे जी लाड नाल। हाँ जी, सो जिवें इहदे च दादी नाल प्यार है ते मेरा नानी नाल प्यार है, तां मेरे लिए तां इह फिल्म तां वी स्पैशल सीगी काफ़ी ज़्यादा, पर ओवरऑल ये बहुत वधिया, सारिआं नू देखनी चाहीदी आ, रिश्तिआं दी की वैल्यू है वो भी सीखण नू मिलदा इस फिल्म। एक आखिरी सवाल है, असीं जल्दी जल्दी गल करदे आ, तुहाडा शो सीगा मैनूं लगदा पिछले तो पिछले महीने कैनेडा दे विच शायद, सो तुसीं एक स्टेटमेंट उत्थे दित्ती सीगी कि अपने गाणिआं दे प्रमोशन दे लई है ना, तुसीं क्यों टिकटॉकर्स या जिहड़े रील्स बनांदे उन्हां नू यूज़ करो, उस तों बाद बड़ी स्टेटमेंट्स आईआं, कुछ तुहाडे हक दे विच सीगे, कुछ हक दे विच नहीं सीगे, है ना, तो वो चीज़ां तुहाडे तक भी पहुँचियां होणियां, इन्हां चीज़ां ने जस नूं कोई चीज़ दा इफेक्ट कीता? देखो जिहड़े जिहड़े चंगे सीगे जी, जिहड़े ब्लॉगर चंगे ने, जिहड़े चंगीआं चीज़ां प्रमोट करदे ने, चंगीआं चीज़ां दिखाउंदे ने, ਉਹ ਹਮੇਸ਼ਾ ਹਮੇਸ਼ਾ ਸਾਡੇ ਸਤਿਕਾਰਯੋਗ ਨੇ, ਪਰ ਜਿਹੜੇ ਕਈ ਰਿਸ਼ਤਿਆਂ ਨੂੰ ਤਾਰ ਤਾਰ ਕਰਦੇ ਆ, ਗੁਰੂ ਘਰਾਂ 'ਚ ਵੀ ਜਾ ਕੇ ਵਲੌਗ ਆਪਦੀਆਂ ਘਰ ਵਾਲੀਆਂ ਨਾਲ ਆਪਦੀਆਂ ਘਰ ਵਾਲੀਆਂ ਹੀ ਦਿਖਾਈ ਜਾਂਦੇ ਆ, ਉਹ ਉਹਨਾਂ ਨੂੰ ਕਿਹਾ ਸੀ, ਤਾਂ ਐਂਡ ਆਫ ਦਾ ਡੇ ਸਾਡੀ ਇੰਡਸਟਰੀ 'ਚ ਕੀ ਚੱਲਿਆ ਹੋਇਆ, ਆਪਣੇ ਗਾਣੇ ਪ੍ਰਮੋਟ ਕਰਾਉਣ ਲਈ ਨਾ ਉਹਨਾਂ ਨੂੰ ਪੈਸੇ ਦਿੱਤੇ ਜਾਂਦੇ ਆ ਕਿ ਸਾਡੀ ਰੀਲ ਪਾ ਦਿਓ, ਉਹ ਕੰਟੈਂਟ ਸਾਡਾ ਹੁੰਦਾ, ਕ੍ਰੀਏਟੀਵਿਟੀ ਸਾਡੀ ਹੁੰਦੀ ਹੈ, ਸਾਡੇ ਗੀਤਾਂ ਕਰਕੇ ਉਹਨਾਂ ਦਾ ਸਿਸਟਮ ਚੱਲਿਆ, ਹੈ ਨਾ ਜੀ, ਤਾਂ ਕਈ ਵਾਰੀ ਇਹ ਹੋ ਜਾਂਦਾ ਵੀ ਜਿਹੜੇ ਵਲੌਗਰ ਉਸ ਵੇ ਨੂੰ ਗਲਤ ਲੈ ਗਏ ਸੀ, ਮੈਂ ਸਿਰਫ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਸੀ ਵੀ ਚੰਗਾ ਕੰਟੈਂਟ ਦਿਖਾਓ, ਚੰਗੀਆਂ ਚੀਜ਼ਾਂ ਦਿਖਾਓ, ਅਸੀਂ ਤੁਹਾਡੀ ਸਪੋਰਟ ਕਰਾਂਗੇ, ਪਰ ਕਈ ਵਾਰੀ ਇਹ ਹੋ ਜਾਂਦਾ ਵੀ ਨਾ ਮਤਲਬ ਵਲਗੈਰਿਟੀ ਹੁੰਦੀ ਆ ਬਹੁਤ ਜ਼ਿਆਦਾ, ਤਾਂ ਕਰਕੇ ਮੈਨੂੰ ਕਈ ਨੇ, ਮੈਂ ਕਿਸੇ ਦਾ ਨਾਂ ਨਹੀਂ ਲਊਂਗਾ, ਪਰ ਬਹੁਤ ਨੇ, ਸਾਰਾ ਪੰਜਾਬ ਹੀ ਜਾਣਦਾ, ਉਸ ਸਟੇਟਮੈਂਟ ਤੋਂ ਬਾਅਦ ਮੈਨੂੰ ਲੋਕਾਂ ਨੇ ਬਹੁਤ ਪੋਜ਼ਿਟਿਵ ਵੇ ਨਾਲ ਹੀ ਲਿਆ, ਅਤੇ ਉਹਨਾਂ ਨੇ ਕਿਹਾ ਵੀ ਕੋਈ ਬੰਦਾ ਬੋਲਦਾ ਨਹੀਂ ਪਰ ਸੱਚ ਇਹੀ ਹੈ, ਤੂੰ ਬਈ ਪਹਿਲ ਕੀਤੀ, ਤਾਂ ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਚੰਗਾ ਕੰਟੈਂਟ ਦਿਖਾਓ, ਚੰਗੀਆਂ ਚੀਜ਼ਾਂ ਦਿਖਾਓ, ਅਸੀਂ ਵੀ ਤੁਹਾਡੀ ਸਪੋਰਟ ਕਰਾਂਗੇ ਕਿਉਂਕਿ ਇਹ ਇੱਕ ਇੰਡਸਟਰੀ ਆ, ਆਪਾਂ ਸਾਰੇ ਰਲ ਮਿਲ ਕੇ ਕੰਮ ਕਰਦੇ ਹਾਂ। ਜੱਸਾ ਜੱਟ ਅੱਗੇ ਕੀ ਲੈ ਕੇ ਆ ਰਿਹਾ ਹੈ? ਚੱਲ ਜਿੰਦੀ ਕਾਫੀ ਕੁਛ ਨਵਾਂ ਲੈ ਕੇ ਆ ਰਹੇ ਹਾਂ, ਚੱਲ ਜਿੰਦੀ ਇਹ ਫਿਲਮ ਹੈ, ਉਹ ਤੋਂ ਬਾਅਦ 'ਚ ਮੇਰੀ ਐਲਬਮ ਆ ਰਹੀ ਆ, ਗਾਣੇ ਆ ਰਹੇ ਆ, ਚੱਲੀ ਜਾਊਗਾ ਬੈਕ ਟੂ ਬੈਕ, ਫਿਲਮਾਂ ਵੀ ਇੱਕ ਦੋ ਲਾਈਨ ਆਪਣੀ ਜੀ ਅੱਗੇ ਕੁਛ ਡਿਫਰੈਂਟ ਹੀ ਕਰਾਂਗੇ। ਗੁੱਡ ਵਿਸ਼ਸ, ਬਹੁਤ ਮਿਹਰਬਾਨੀ, ਥੈਂਕ ਯੂ। ਜਸ ਬਾਜਵਾ ਜੀ, ਸੋ ਮਾਂ ਦਾ ਲਾਡਲਾ ਸਾਡੇ ਇੱਥੇ ਮੌਜੂਦ ਹੈ, ਸਵਾਸਤਿਕ ਨਾਮ ਹੈ ਆਪਕਾ, ਹੈ ਨਾ? ਸੋ ਮੰਮਾ ਦੇ ਕਿੰਨੇ ਕੁ ਲਾਡਲੇ ਹੋ? ਮੈਂ ਹਾਂ ਤੁਸੀਂ ਮੈਂ ਹੂੰ ਮੈਂ ਹੂੰ ਓਕੇ। ਸੋ ਨੀਰੂ ਜੀ ਨਾਲ ਐਂਡ ਤਰਸੇਮ ਜੀ ਨਾਲ ਕੰਮ ਕਰਨ ਦਾ ਐਕਸਪੀਰੀਅੰਸ ਕਿਵੇਂ ਰਿਹਾ? ਮੇਰੇ ਲਈ ਅੱਛਾ ਵਾ ਕਿਉਂਕਿ ਤਰਸੇਮ ਜੀ ਫਨੀ ਸੀ ਔਰ ਨੀਰੂ ਮੈਮ ਦੀ ਐਕਟਿੰਗ ਅੱਛੀ ਸੀ। ਸੋ ਬਹੁਤ ਅੱਛੇ ਅੱਛੇ ਅਸੀਂ ਟ੍ਰੇਲਰ ਦੇ ਵਿੱਚ ਤੁਹਾਡੇ ਸੀਨਸ ਵੇਖੇ ਆ, ਤੁਹਾਡਾ ਫੇਵਰੇਟ ਸੀਨ ਔਰ ਡਾਇਲੋਗ ਕਿਹੜਾ ਹੈ? ਮੇਰਾ ਮੈਨੇ ਅਭੀ ਉਨਕੋ ਬਤਾਇਆ ਥਾ ਉਹ ਪੁੱਤਰ ਜੱਟ ਅਸੀਂ ਹਾਂ ਅਸੀਂ ਜੱਟਾਂ ਉਹ ਪੁੱਤਰ ਜੱਟਾਂ ਦੇ ਬੋਲਾਉਂਦੇ ਬੱਕਰੇ ਪੁੱਤਰ ਜੱਟਾਂ ਦੇ ਬੋਲਾਉਂਦੇ ਬੱਕਰੇ ਮੋਟਿਆਂ ਦੇ ਡਾਂਗਾ ਤਰੀਆਂ ਖੰਟੇ ਸੁਣਦੇ ਤੇ। ਤੁਸੀਂ ਟਰੈਕਟਰ ਵੀ ਚਲਾ ਰਹੇ ਹੋ ਅਸੀਂ ਦੇਖ ਰਹੇ ਹੈ ਨਾ ਟ੍ਰੇਲਰ ਦੇ ਵਿੱਚ, ਉਹ ਕਿੰਨਾ ਕੁ ਮਜ਼ਾ ਆਇਆ? ਮੈਨੇ ਚਲਾਇਆ ਨਹੀਂ ਹੈ, ਮੈਂ ਉਸ ਪੇ ਬੈਠਾ ਹੂੰ। ਹਾਂ ਐਸਾ ਐਸਾ ਕੀ। ਅੱਛਾ ਅਸੀਂ ਦੇਖ ਕੇ ਨੀਰੂ ਉਹਨਾਂ ਨਾਲ ਬਹੁਤ ਸਨੈਪਸ ਹੈ ਤੁਸੀਂ ਪਾਈਆਂ ਹੋਈਆਂ, ਫਨ ਰਹਿੰਦਾ ਸੀ ਕਿ ਪੂਰਾ ਸੈੱਟ ਤੇ? ਕਿਆ ਫਨ ਰਹਿੰਦਾ ਸੀ ਪੂਰਾ ਸੈੱਟ? ਹਾਂ ਬਹੁਤ ਅੱਛਾ, ਬਹੁਤ ਸਾਰਾ ਫਨ। ਸੋ ਇਸ ਫਿਲਮ ਨੇ ਕੀ ਕੀ ਐਕਸਪੀਰੀਅੰਸ ਦਿੱਤਾ ਮੁਝੇ ਕਿਆ ਬਤਾਉਂ
हाँ मजा आया, बहुत मजा आया, बहुत मजा आया। ये थोड़ा ब्रदर है? हाँ, ये मेरा छोटा। इस लाडलर में ले आइए अगे, आ जाओ। ओके, थोड़ा नाम की है? सुरीत भगत। ओके, सो अपने ब्रदर की तुसी एक्टिंग देखी हुन तक ट्रेलर दे विच? हाँ। हाँ, बड़ी मतलब सैड हो के हाँ बोल रही हो, क्यों, की होया? वधिया नहीं लगी कि वधिया ज्यादा लग गई? अच्छी लगी। केड़ा डायलॉग वधिया लगे अपने वीरे दा? आया कोई पसंद? अच्छा, तो तुहाडा ब्रदर तो पूरा मतलब कि इहनू पसंद नहीं है एक्टिंग की सीन है? मुझे नहीं पता, इससे पूछो। ओके, थैंक यू सो मच। एंड इसी साडा स्वास्तिक और मादा लाडला, ये मादा लाडला जिहड़ा है तुसी देख रहे हो फिल्म दे विच है, और तरसेम और नीरू कह सकते हैं पूरी फैमिली वाला दा जिहड़ा लाडला है। हुण देखदे हां कि अंदर जिहड़ी फिल्म स्टार्ट होने वाली है सो प्रीमियर दे विच की हुंदा है। तो जगदीप वड़िंग जी साडे इत्थे मौजूद ने, मादा लाडला इन्हां ने लिखी हुई है और अज प्रीमियर है, कल फिल्म रिलीज़ होने जा रही है, कल रिजल्ट आने वाला है ना, सो फिर किन्नी क तक अंदर हो रही है, किन्नी क नर्वस? बहुत तक हो रही है, मतलब मैनूं ऐ लगदा हुंदा हमेशा जिवें पेपर नहीं आवा दिंदे। अच्छा, पेपर तो है ही है, टीचर भी कोले बैठे होने, आप भी कोले बैठे होवांगे आपां, मतलब तुसी साडे टीचर हो सारे जणे, तुसी फिल्म वेख के रिव्यू पाउणे आ, उह भी मैं सारे सुणने हुंदे आ, पर ऑडियंस का की रिस्पोंस अपने वालों 100% मैं श्योर हाँ कि फिल्म तुहानूं वधिया लगेगी। साडे डायरैक्टर साहब वह भी बहुत ओके ने फिल्म नूं देख के, साडे एक्टर ओके ने, मैं कॉन्फिडेंट हाँ पूरा कि तुहानूं वधिया लगेगी, ते बाकी तुसी देख के दसना ज्यादा मैनूं तुहाडा रिव्यू। दीप, जदों प्रीमियर्स हुंदे आ उस वेले तुहाडा फिल्म वल ध्यान हुंदा है या फिर ऑडियंस दी रिएक्शंस वल ध्यान? मैं फिल्म एक्चुअली फिल्म पहले देखी होंगी ना, पर बहुत बारी तो इतने ऑडियंस का रिएक्शन ही ज्यादा मैं मैटर करता, मैं ध्यान मेरा सारा उधर ही होंगे भी ऑडियंस की देख रही है। अच्छा, मेरे लिखे हर डायलॉग तो उन्होंने उवें ही समझ आ रही जिवें मैं लिखी है फिल्म। हाँ, तो मेरा सारा ध्यान ऑडियंस होंगे, मैं स्क्रीन भी नहीं देख रहा हूँ, तुम्हें पता मैं इधर देख रहा हूँ भी कौन की कर रहा है कौन की नहीं। सो गाने रिलीज़ हो गए हैं ना, और लोगों ने बहुत सारी रील्स भी उत्ते बनाईया हुई हैं, तो हुण जदों ट्रेलर लोगों ने देखे हैं, गाने देख रहे हैं, खासकर ट्रेलर नूं लैके की रिव्यूज आ रहे हैं तुहानूं की लोग? ट्रेलर में जिन्ने मैंने मैसेज आए आ, जां तरसेम भाई नू, नीरू जी नू, जां जिन्ने भी साढ़े बंदे ने डिस्कस करते रहने, वो इन्ना क वधिया महसूस करो, उहदे पिछे दो तीन कारण ने। एक तो चलो अपने ना हर बंदे कोल डिप्रैशन बहुत अज सोसाइटी दे विच, तो इदां दी फिल्म आ जानी जिहदे विच इंटरटेनमेंट आ है ना, और थोड़ा लॉजिक भी आ, इंटरटेन कला उदा ही नहीं, तो लोगों को एक हवा का बुला लगती है। सो रिस्पोंस यही है कि माँ का लड़ता है कि जो माँ शब्द आ जाता फिल्म, तुम्हें पता वैसे ही पंजाबी बंदा जुड़ जाता, तो वो इस करके बहुत वधिया रिस्पोंस दे रहे हैं कि यार शुक्र है कोई हासे खेडे वाली गल की किसी ने इस वक्त, तो वो कहते अभी तो सर देखने जावे फैमिली नाल, तो मैं हूँ भी यही कहना कि जरूर देखो एक बार फिल्म, फिर तुम जो कहना सर मत। रिलीजिंग तो पहला एक दिन पहला प्रीमियर होना, एक किन्ना क माइंड थोड़ा फ्री कर देता है कि हाँ थानू कुछ लोगों ने देख ली होंगी है ना, देख लीती होंगी है, तो वो फिर थानू अपने रिव्यूज देंगे उस वे थोड़ी जी सैटिस्फैक्शन हो जाती है? दोनों गल्ला ही, जे तो रिव्यू आ जाए पॉजिटिव फिर तो बहुत सुकून नाल सोईदा, दूजा पासा भी हो जाता कई बार फिर थोड़ा जहाँ आता, पर यही आ करना ही पैना, यह तो बिना कोई चारे नहीं, क्योंकि आम लोगों ने तो थोड़ी आह ही गल्ला अपनी सुननी है, इतों जज करना उन्होंने किदा कि नहीं, अपनी आस तो यही होंगी कि सारे हर चीज़ वधिया लगे, तो मैं उम्मीद यही करदा कि सारे वधिया लगेगी। एक बार फिल्म जरूर देखेंगे सारे जने, मैं भरोसा पंजाबियों से, तो मैं अपील भी करदा कि जरूर एक बार देखो, तो फिर आप रल मिल के गल करेंगे फिल्म के बारे, तुम जो भी थोड़ा लगता फिल्म का मैं मैसेज करो, क्योंकि मैं तो हरेक का रिप्लाई भी करना होंगे, तो तुम्हें भी थोड़ी भी ड्यूटी बनती है कि तुम फिल्म बारे जरूर रिव्यू दियो सारे जने। हाँ, थोड़ी जी फिल्म देखी है जी, बहुत वधिया लगी है, बहुत ही सोहना काम किया सारे आर्टिस्टां ने, तरसेम जसड़ जी, नीरू बाजवा जी और निर्मल ऋषि मैम और साडे पाकिस्तान वाले जिहड़े आर्टिस्ट ने ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ। ਬਾਕੀ ਅਸੀਂ ਕਾਮੇਡੀ ਤਾਂ ਬਾਕੀਆਂ ਨੂੰ ਕਰਦੇ ਦੇਖਦੇ ਹਾਂ, ਪਰ ਤਰਸੇਮ ਇੱਕ ਰੋਬੀਲੀਅਰ ਹੈ ਨਾ, ਜੇ ਇੱਕ ਆਰਟਿਸਟ ਨੇ ਹੈ ਨਾ, ਉਹਨਾਂ ਦੀ ਹਮੇਸ਼ਾ ਇੱਕ ਇੱਦਾਂ ਛਵੀ ਬਣੀ ਹੋਈ ਹੈ, ਸੋ ਉਹਨਾਂ ਨੂੰ ਕਾਮੇਡੀ ਕਰਦੇ ਵੇਖਿਆ ਜਦੋਂ ਤੱਕ? ਅਸੀਂ ਤਾਂ ਦੇਖਦੇ ਰਹਿੰਦੇ ਹਾਂ ਉਹਨਾਂ ਨੂੰ ਪਰਦੇ ਤੋਂ ਪਿੱਛੇ, ਕਈ ਵਾਰੀ ਜਦੋਂ ਮਿਲਦੇ ਹਾਂ ਅਤੇ ਉਦੋਂ ਤਰਸੇਮ ਭਾਅ ਜੀ ਬਹੁਤ ਗੱਲਾਂ ਸਾਨੂੰ ਹਸਾ ਜਾਂਦੇ ਆ, ਅਤੇ ਪਰ ਪਰਦੇ ਦੇ ਉੱਤੇ ਉਹਨਾਂ ਨੂੰ ਅੱਜ ਪਹਿਲੀ ਵਾਰੀ ਦੇਖਿਆ ਇਸ ਤਰ੍ਹਾਂ ਦਾ ਕਰੈਕਟਰ, ਉੱਤੇ ਬਹੁਤ ਵਧੀਆ ਲੱਗਿਆ। ਰਿਸ਼ਤਿਆਂ ਦੀ ਮਹੱਤਤਾ ਜਾਂ ਇੰਪੋਰਟੈਂਸ ਜਿਹੜੀ ਦੱਸੀ ਗਈ ਹੈ ਇਹਦੇ ਵਿੱਚ ਹੈ ਨਾ, ਇੱਕ ਇਹ ਵੀ ਦੱਸਿਆ ਗਿਆ ਕਿ ਇੱਕ ਫਾਦਰ ਔਰ ਇੱਕ ਬੇਟੇ ਦਾ ਕੀ ਰਿਲੇਸ਼ਨ ਹੁੰਦਾ ਹੈ ਨਾ। ਸੋਰੀ ਮੈਂ ਇੱਥੇ ਇਹ ਗੱਲ ਕਰ ਰਹੀ ਹਾਂ, ਬਟ ਤੁਸੀਂ ਕੁਛ ਟਾਈਮ ਪਹਿਲਾਂ ਆਪਣੇ ਫਾਦਰ ਸਾਹਿਬ ਨੂੰ ਖੋਇਆ ਹੈ, ਤੁਸੀਂ ਬਿਲਕੁਲ ਜਾਣਦੇ ਹੋ ਕਿ ਬੱਚਾ ਆਪਣੇ ਫਾਦਰ ਦੇ ਨਾਲ ਹੈ ਨਾ ਜਾਂ ਆਪਣੇ ਮਦਰ ਨਾਲ ਕਿੰਨਾ ਲਾਡਲਾ ਹੁੰਦਾ ਹੈ, ਸੋ ਹਜੇ ਜਦੋਂ ਇਹ ਫਿਲਮ ਦੇਖ ਰਹੇ ਸੀਗੇ, ਜਦੋਂ ਐਂਡ ਵਾਲੇ ਸੀਨ ਸੀਗੇ, ਹਾਲਾਂਕਿ ਇਮੋਸ਼ਨਸ ਵੀ ਸੀਗੇ ਹੈ ਨਾ ਔਰ ਕਾਮੇਡੀ ਵੀ ਸੀਗੀ, ਸੋ ਆਪਣੇ ਫਾਦਰ ਸਾਹਿਬ ਨੂੰ ਯਾਦ? ਬਿਲਕੁਲ ਜੀ, ਮੈਂ ਆਪਣੇ ਫਾਦਰ ਸਾਹਿਬ ਨੂੰ ਹਮੇਸ਼ਾ ਹਰ ਮੋੜ 'ਤੇ ਜਿੱਥੇ ਵੀ ਕਿਤੇ ਇੱਕ ਬੱਚੇ ਦੀ ਆਪਦੇ ਪਿਓ ਨਾਲ ਗੱਲ ਹੁੰਦੀ ਆ,
ਈਵਨ ਕਿ ਆ ਤਾਂ ਚਲੋ ਫਿਲਮ ਦੇਖੀ ਆ, ਰਸਤੇ 'ਚ ਕੋਈ ਆਉਂਦਾ ਵੀ ਹੋਵੇ ਆ, ਮੈਂ ਗੱਲ ਕਰ ਰਿਹਾ ਸੀ ਹੁਣ ਦੁਸਹਿਰਾ ਨੇੜੇ ਆਉਣ ਵਾਲਾ, ਅਤੇ ਮੈਨੂੰ ਯਾਦ ਆ ਕਈ ਵਾਰੀ ਡੈਡੀ ਨੇ ਸਕੂਟਰ 'ਤੇ ਮੂਹਰੇ ਖੜਾ ਕੇ ਸਾਨੂੰ ਲੈ ਜਾਣਾ ਦੁਸਹਿਰੇ ਦੇ ਦਿਨ, ਹੈ ਨਾ, ਉਹਨਾਂ ਨੇ ਕਹਿਣਾ ਜੋ ਤੁਹਾਨੂੰ ਉਹ ਬੁੱਤ ਲੱਗੇ ਹੁੰਦੇ ਆ ਨਾ ਵੀ ਤੁਹਾਨੂੰ ਦਿਖਾ ਕੇ ਲੈ ਕੇ ਆਈਏ। ਹਰ ਮੋੜ 'ਤੇ ਬੰਦਾ ਜ਼ਿੰਦਗੀ ਦੇ ਹਰ ਪੜਾਅ 'ਤੇ ਜਾ ਕੇ ਉਹ ਜਿੱਥੇ ਜਿੱਥੇ ਉਹਨੂੰ ਸੇਮ ਚੀਜ਼ਾਂ ਦਿਖਦੀਆਂ ਨੇ ਤਾਂ ਉਹ ਉਹਨਾਂ ਨਾਲ ਰਿਲੇਟ ਕਰਦਾ ਅਤੇ ਮਿਸ ਕਰਦਾ। ਅਤੇ ਮੈਂ ਤਾਂ ਕਰੂੰਗਾ ਹੀ ਕਰੂੰਗਾ ਜੀ, ਸਾਰੀ ਜ਼ਿੰਦਗੀ ਕਰਾਂਗੇ, ਆਪਦੇ ਪਿਓ ਨੂੰ ਤਾਂ ਕਰਦਾ ਹੀ ਆ ਬੰਦਾ। ਆਖਿਰ ਦੇ ਵਿੱਚ ਇਹ ਸਵਾਲ ਪੁੱਛਣਾ ਚਾਹੂੰਗੀ, ਮਾਂ ਦਾ ਲਾਡਲਾ ਫਿਲਮ ਹੈ, ਤੁਹਾਡੀ ਮਾਂ ਤੌਰ ਤੁਹਾਡੇ ਆਪਣਾ ਫੈਮਿਲੀ ਦਾ ਬਹੁਤ ਪਿਆਰ ਹੈ ਨਾ, ਸੋ ਅੱਜ ਤਾਂ ਤੁਸੀਂ ਇਕੱਲੇ ਆਏ ਹੋ, ਆਪਣੇ ਦੋਸਤਾਂ ਨਾਲ ਆਏ ਹੋ, ਮੰਮਾ ਨੂੰ ਦਿਖਾਓ? ਬਿਲਕੁਲ ਜੀ, ਬਿਲਕੁਲ ਬਿਲਕੁਲ, ਮੰਮਾ ਨੂੰ ਦਿਖਾਵਾਂਗੇ ਜ਼ਰੂਰ, ਨਾਲ ਲੈ ਕੇ ਆਵਾਂਗੇ ਉਹਨਾਂ ਨੂੰ। ਤਰਸੇਮ ਭਾਜੀ ਦਾ ਵੱਖਰਾ ਜੋਨਰ ਲੱਗਿਆ ਤੇ ਸਾਰਿਆਂ ਨੇ ਆਪਣਾ ਆਪਣਾ ਕਰੈਕਟਰ ਬਹੁਤ ਵਧੀਆ ਬਖੂਬੀ ਨਿਭਾਇਆ ਗਾ ਤੇ ਬਹੁਤ ਸੋਹਣੀ ਲੱਗੀ ਜੀ ਮੂਵੀ। ਹਾਂਜੀ, ਤੁਹਾਨੂੰ ਕਿਹੜਾ ਕਰੈਕਟਰ ਸਭ ਤੋਂ ਜ਼ਿਆਦਾ ਵਧੀਆ ਲੱਗਿਆ ਔਰ ਫਨੀ ਲੱਗਿਆ? ਮੈਮ ਸਾਰੇ ਕਰੈਕਟਰ ਵਧੀਆ ਸੀ, ਸਾਰੇ ਕਰੈਕਟਰ ਬਹੁਤ ਵਧੀਆ ਸੀਗੇ, ਬਟ ਤਰਸੇਮ ਜੱਸੜੀ ਦਾ ਕਰੈਕਟਰ ਅਲੱਗ ਸੀ ਤਾਂ ਉਹ ਜ਼ਿਆਦਾ ਅਟਰੈਕਟ ਕਰ ਰਿਹਾ ਸੀ। ਤਰਸੇਮ ਨੂੰ ਅਸੀਂ ਹਮੇਸ਼ਾ ਦੇਖਿਆ ਕਿ ਕਾਫੀ ਮਤਲਬ ਅੜਬ ਜਿਹੇ ਤਰੀਕੇ ਦੇ ਨਾਲ, ਹੈ ਨਾ, ਉਹ ਆਪਣਾ ਹਰ ਕਿਰਦਾਰ ਨਿਭਾਉਂਦੇ ਨੇ, ਸੋ ਉਹ ਫਨੀ ਕਰੈਕਟਰ ਦੇ ਵਿੱਚ ਜਦੋਂ ਉਹਨਾਂ ਨੂੰ ਦੇਖਿਆ, ਸੋ ਉਹ ਕਾਮੇਡੀ ਉਹਨਾਂ ਦੀ ਜਾਂ ਕਾਮੇਡੀ ਟਾਈਮਿੰਗ ਉਹਨਾਂ ਦੀ ਕਿਵੇਂ ਦੇ ਲੱਗੀ? ਬਹੁਤ ਵਧੀਆ ਲੱਗੀ, ਅਸੀਂ ਤਾਂ ਸਿੱਖੇ ਹਾਂ ਉਹਨਾਂ ਤੋਂ, ਲਾਈਕ ਅਸੀਂ ਹੁਣ ਅਸੀਂ ਵੀ ਕਰਦੇ ਹਾਂ, ਅਸੀਂ ਵੀ ਹੁਣ ਇਸ ਫੀਲਡ 'ਚ ਨਵੇਂ ਨਵੇਂ ਆਏ ਹਾਂ ਤਾਂ ਉਹ ਤਾਂ ਕਿੰਨੀਆਂ ਫਿਲਮਾਂ ਕਰ ਚੁੱਕੇ ਆ, ਸੀਨੀਅਰ ਨੇ, ਅਸੀਂ ਤਾਂ ਸਿੱਖਦੇ ਹਾਂ ਉਹਨਾਂ ਤੋਂ, ਬਹੁਤ ਵਧੀਆ ਲੱਗਿਆ ਜੀ। ਮਾਂ ਦਾ ਲਾਡਲਾ ਤੇ ਟਾਈਟਲ ਹੈ ਫਿਲਮ ਦਾ, ਪਰ ਹਰ ਕੋਈ ਬੱਚਾ ਆਪਣੇ ਮਾਂ ਦਾ, ਹੈ ਨਾ, ਲਾਡਲਾ ਹੁੰਦਾ ਜਾਂ ਲਾਡਲੀ ਹੁੰਦੀ ਹੈ, ਸੋ ਤੁਸੀਂ ਕਿੰਨੇ ਭੈਣ ਭਰਾ ਹੋ ਪਹਿਲਾਂ ਤਾਂ ਇਹ ਜਾਣਨਾ ਚਾਹੋਗੇ? ਅਸੀਂ ਜੀ ਦੋਵਾਂ ਜੀ। ਹਾਂਜੀ ਹਾਂਜੀ ਹਾਂਜੀ, ਦੋਵਾਂ ਜੀ, ਤੇ ਦੋਵੇਂ ਲਾਡਲੇ ਆ। ਮੈਂ ਸਿੰਗਲ ਚਾਈਲਡ ਹਾਂ। ਅੱਛਾ, ਤੁਸੀਂ ਤਾਂ ਤੁਸੀਂ ਜਮਾ ਲਾਡ ਲਿਓ। ਹਾਂਜੀ ਹਾਂਜੀ ਹਾਂਜੀ। ਓਕੇ, ਸੋ ਘਰ ਦੇ ਕੀ ਬੁਲਾਉਂਦੇ ਆ ਤੁਹਾਨੂੰ ਲਾਡ ਪਿਆਰ ਦੇ ਨਾਲ? ਮੈਨੂੰ ਤਾਂ ਜਸ਼ਨ ਵੀ ਤੇ ਗੁੱਗੂ ਵੀ ਕਹਿੰਦੇ ਆ ਜੀ। ਉਹਨੂੰ ਬਿਨੇ ਕਹਿੰਦੇ ਆ, ਬਿੰਨੂ ਕਹਿੰਦੇ ਆ, ਕੁਛ ਵੀ ਕਹਿੰਦੇ ਆ। ਨਹੀਂ ਨਹੀਂ ਕੁਛ ਨੀ ਕਹਿੰਦੇ, ਨਹੀਂ ਨਹੀਂ, ਬਾਕੀ ਹੋਰ ਬਹੁਤ ਨਾਮ ਹੁੰਦੇ ਆ, ਮੇਰੇ ਖਿਆਲ ਜਿਵੇਂ ਜਿਹੜੇ ਚਾਚੇ ਮਾਮੇ ਸਾਰੇ ਲੈ ਲੈਂਦੇ ਆ, ਵੈਸੇ ਤਾਂ ਬਿਨੇ ਬਿਨੂ ਕਹਿੰਦੇ ਆ, ਹੋਰ ਤਾਂ ਕੁਛ ਨਹੀਂ। ਇੱਦਾਂ ਹੋਇਆ ਕਿ ਤੁਹਾਡੇ ਫਰੈਂਡਸ ਹੋਣ, ਘਰ ਆਏ ਹੋਣ ਜਾਂ ਕਿਤੇ ਬਾਹਰ ਅਚਾਨਕ ਮਿਲ ਗਏ ਹੋਣ ਤੇ ਘਰ ਦੇ ਤੁਹਾਡਾ ਘਰ ਵਾਲਾ ਨਾਮ ਲੈ ਕੇ ਤੁਹਾਨੂੰ ਬੁਲਾ ਰਹੇ ਹੋਣ ਤਾਂ ਤੁਹਾਨੂੰ ਬਿਲਕੁਲ ਪਸੰਦ ਨਾ ਹੋਵੇ, ਬਟ ਕੋਈ ਕੁੜੀ ਖਾਸ ਕਰ ਤੁਹਾਡੀ ਕੋਈ ਕਲਾਸਮੇਟ ਹੋਵੇ ਤੇ ਸਾਹਮਣੇ ਇੱਦਾਂ ਬੋਲ ਦਿੰਦਾ ਹੋਵੇ? ਨਹੀਂ ਨਹੀਂ, ਕਿਉਂਕਿ ਮੈਨੂੰ ਜ਼ਿਆਦਾਤਰ ਬਿਨੇ ਹੀ ਕਹਿੰਦੇ ਆ ਤਾਂ ਉਹੀ ਲੈ ਲੈਂਦੇ ਆ ਨਾਮ ਸਾਰੇ, ਬਾਕੀ ਤੂੰ ਦੱਸ। ਹਾਂ, ਮੈਨੂੰ ਨਾ ਮਤਲਬ ਮੇਰੀ ਮਾਸੀ ਜੀ ਹੋਰ ਨਾਮ ਨਾਲ ਬੁਲਾਉਂਦੇ ਆ ਮੈਨੂੰ, ਤੇ ਉਹ ਨਹੀਂ ਨਾਮ ਦੱਸ ਸਕਦੇ ਆਪਾਂ, ਤੇ ਮੇਰੇ ਫਰੈਂਡ ਆਏ ਹੋਏ ਸੀਗੇ ਤੇ ਉਹਨੇ ਜਦੋਂ ਬੁਲਾਇਆ ਨਾ ਤੇ ਉਹਨਾਂ ਨੇ ਐਂ ਦੇਖਿਆ ਵੀ ਤੇਰਾ ਆਹ ਨਾਮ ਵੀ ਆ ਓਏ, ਤੇ ਮੈਂ ਕਿਹਾ ਯਾਰ ਭਰਾਵੋ ਚੁੱਪ ਕਰ ਜੀ ਹੁਣ, ਅੱਗੇ ਨਾ ਤੁਸੀਂ ਦੱਸ ਦਿਓ। ਹਾਂਜੀ, ਛੇੜ ਪਈ ਕਿਉਂਕਿ ਦੋਸਤ ਬਹੁਤ ਛੇੜ। ਹਾਂ ਹਾਂ, ਪਰ ਉਹਨਾਂ ਨੇ ਵੀ ਸ਼ੁਰੂ ਕਰਤਾ ਉਹੀ ਨਾਮ ਨਾਲ ਬੁਲਾਉਣਾ, ਪਰ ਉਹ ਮਤਲਬ ਦੇਖ ਲੈਂਦੇ ਆ ਕਿ ਮਤਲਬ ਪਬਲਿਕ ਪਲੇਸ 'ਤੇ ਨਹੀਂ ਬੁਲਾਉਂਦੇ, ਵੈਸੇ ਜਦੋਂ ਅਸੀਂ ਪਰਸਨਲ ਇਕੱਠੇ ਹੁੰਦੇ ਹਾਂ ਤਾਂ ਫਿਰ ਬੋਲਦੇ ਆ ਮਤਲਬ ਉਹ ਨਾਮ ਨਾਲ। YCB ਫਸਟ ਸੀਜ਼ਨ ਖਤਮ ਹੋ ਚੁੱਕਿਆ ਹੈ, YCB ਤੇ ਹੁਣ ਆਉਂਦੇ ਆ ਸੈਕਿੰਡ ਸੀਜ਼ਨ ਦੀ, ਬੜੀ ਵੇਟ ਹੈ, ਮੈਨੂੰ ਲੱਗਦਾ ਕਿ ਸ਼ੂਟ ਤੁਹਾਡਾ ਸਟਾਰਟ ਹੋ ਗਿਆ ਹੈ। ਹੋ ਚੁੱਕਿਆ ਹੈ, ਨਹੀਂ ਨਹੀਂ ਕੰਪਲੀਟ ਨਹੀਂ ਮੈਮ, ਸਪਟੰਬਰ ਦੀ ਸਟਾਰਟਿੰਗ 'ਚ ਸ਼ੁਰੂ ਹੋ ਗਿਆ ਸੀਗਾ ਐਂਡ ਟਿਲ ਅਕਤੂਬਰ ਚੱਲੂਗਾ, ਚੱਲ ਰਿਹਾ, ਲਾਈਕ ਅੱਜ ਵੀ ਅਸੀਂ ਸ਼ੂਟ ਕੀਤਾ 3-4 ਵਜੇ, ਹੁਣ ਫਿਰ ਉੱਥੇ ਅਸੀਂ ਇੱਥੇ ਆਏ। ਅੱਛਾ, ਇਹ ਵੀ ਸਾਨੂੰ ਪਤਾ ਚੱਲਿਆ ਕਿ ਤੁਸੀਂ ਕੁਝ ਸਪੈਸ਼ਲ ਕਲਾਸਿਸ ਵੀ ਲਗਾਈਆਂ ਹੋਈਆਂ, ਤੁਹਾਡੀ ਕੁਝ ਜਿੱਦਾਂ ਤੁਹਾਨੂੰ ਕੁਝ ਸ਼ੂਟ ਤੋਂ ਪਹਿਲਾਂ ਜਿਹੜੀ ਹੈ ਕੁਝ ਕਲਾਸਿਸ ਜਿਹੜੀ ਹੈ ਉਹ ਤੁਸੀਂ ਲਗਾਈਆਂ ਹੋਈਆਂ ਤਾਂ ਕੁਝ ਹੈਗਾ? ਨਹੀਂ ਜੀ, ਮੈਂ ਤਾਂ ਨਹੀਂ ਲਗਾਈਆਂ। ਨਹੀਂ ਨਹੀਂ ਮੈਮ, ਕਿਸੇ ਨੇ ਨਹੀਂ ਲਾਈਆਂ, ਉਹਨਾਂ ਨੇ ਲਾਈਆਂ ਸੀਗੀਆਂ, ਰੈਪੀ ਸਰ ਨੇ ਲਾਈਆਂ ਸੀਗੀਆਂ ਸਕ੍ਰਿਪਟ ਲਿਖਣ ਵਾਸਤੇ ਨਾ, ਉਹਨਾਂ ਨੇ ਲਾਈਕ ਅੱਗੇ ਉਹਨਾਂ ਨੇ ਬਿਕੋਜ਼ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਜਿਵੇਂ ਉਹ ਕਹਿ ਰਹੇ ਸੀਗੇ ਕਿ ਕਿੱਦਾਂ ਦਾ ਇਨਵਾਇਰਮੈਂਟ ਹੈ, ਕੀ ਪ੍ਰੋਬਲਮ ਫੇਸ ਕਰਦੇ, ਤਾਂ ਉਹਨਾਂ ਨੇ ਲਾਈਆਂ ਸੀਗੀਆਂ ਕਲਾਸਿਸ। ਸੋ ਮਾਂ ਦਾ ਲਾਡਲ ਦੇ ਪ੍ਰੀਮੀਅਰ ਤੇ ਪਹੁੰਚੇ ਹੋਏ ਔਰ ਮੈਂ ਇੱਥੇ ਗੈਸ ਕਰੋ ਕੌਣ ਹੈ ਲਾਡਲੀ ਆਏ ਸਾਡੇ ਇੰਟਰਨੈਟ ਦੀ ਅੱਜ ਕੱਲ੍ਹ, ਔਰ YCB 1 ਖਤਮ ਹੋਇਆ, 2 ਦਾ ਸਾਰੇ ਇੰਤਜ਼ਾਰ ਕਰ ਰਿਹਾ, ਜੋਤ ਨੇ, ਮੇਰੇ ਨਾਲ ਚੇਸ਼ਟਾ ਨੇ, ਮੇਰੇ ਨਾਲ ਰਾਜ ਨੇ, ਹੈ ਨਾ, ਔਰ ਮੈਂ ਪੂਰਾ ਨਾਲ ਰਾਜਵੀਰ ਨਹੀਂ ਕਿਹਾ, ਰਾਜ ਨੇ, ਔਰ ਅਰਸ਼ਪ੍ਰੀਤ ਨੇ, ਅਰਸ਼ ਤੁਹਾਡਾ, ਅਰਸ਼ਦੀਪ ਨੇ। ਸੋ ਤੁਸੀਂ ਫਿਲਮ ਦੇਖਣ ਆਏ, ਕਿਵੇਂ ਦੀ ਲੱਗੀ ਫਿਲਮ ਪਹਿਲਾਂ ਤਾਂ? ਇਹ ਵਧੀਆ ਲੱਗੀ, ਯੂਜੂਅਲ ਜੋ ਕੋਨਸੈਪਟਸ ਹੁੰਦੇ ਪੰਜਾਬੀ ਫਿਲਮਾਂ ਦੇ ਉਸ ਤੋਂ ਡਿਫਰੈਂਟ ਆ, ਅਤੇ ਵਧੀਆ ਇਨੀਸ਼ੀਏਟਿਵ ਹੈ, ਸੋ ਮੈਨੂੰ ਲੱਗਦਾ ਕਿ ਇੱਦਾਂ ਦਾ ਹੋਰ ਆਉਣੀਆਂ ਚਾਹੀਦੀਆਂ, ਇਹਦੀ ਡਿਫਰੈਂਟ ਮੂਵੀਜ਼ ਆਉਣੀਆਂ ਚਾਹੀਦੀਆਂ। ਤੁਹਾਡਾ ਕੀ ਰਿਵਿਊ? ਇੱਕ ਮੈਸੇਜ ਬਹੁਤ ਵਧੀਆ ਦਿੱਤਾ ਹੋਇਆ ਹੈ ਮੂਵੀ 'ਚ ਕਿ ਰਿਲੇਸ਼ਨਸ ਦੀ ਕੀ ਅਹਿਮੀਅਤ ਹੈ, ਜਿਹੜਾ ਕਿ ਅੱਜ ਕੱਲ੍ਹ ਲੋਕ ਥੋੜ੍ਹਾ ਨਜ਼ਰਅੰਦਾਜ਼ ਕਰ ਰਹੇ ਹੈ, ਤਾਂ ਕਰਕੇ ਬਹੁਤ ਵਧੀਆ ਲੱਗੀ। ਰਾਜਵੀਰ, ਤੁਹਾਡੇ ਤੁਸੀਂ ਕੀ ਰਿਵਿਊ ਦਿਓਗੇ ਕਿ ਇਕੱਲੇ ਲਾਡਲਿਆਂ ਦੀ ਗੱਲ ਨਹੀਂ ਹੈ, ਲਾਡਲੀ ਦੀ ਵੀ ਹੈ ਨਾ, ਲਾਡਲਿਆਂ ਦੀ ਵੀ ਗੱਲ?
ਕੀ ਹੈ ਹਾਂਜੀ ਹਾਂਜੀ ਲਾਡਲੀ ਦੀ ਵੀ ਗੱਲ ਕੀਤੀ ਗਈ ਓਬਵੀਅਸਲੀ ਬਾਕੀ ਜੋ ਫਿਲਮ ਦਾ ਕਨਸੈਪਟ ਡਿਫਰੈਂਟ ਹੈ ਬਾਕੀ ਪੰਜਾਬੀ ਫਿਲਮਾਂ ਦੇ ਨਾਲੋਂ ਤੇ ਜ਼ਰੂਰ ਦੇਖਣ ਆਇਓ ਕੱਲ ਮੂਵੀ ਨਿਰਾਸ਼ ਹੋ ਕੇ ਨਹੀਂ ਜਾਓਗੇ ਬਲਕਿ ਬਹੁਤ ਜ਼ਿਆਦਾ ਹੱਸ ਕੇ ਜਾਓਗੇ ਅੱਛੇ ਅੱਛੇ ਮੈਸੇਜ ਲੈ ਕੇ ਜਾਓਗੇ ਰਿਸ਼ਤਿਆਂ ਨੂੰ ਹੋਰ ਜ਼ਿਆਦਾ ਜੋੜਨ ਦੀ ਜੋ ਗੱਲ ਆਕੀ ਗਈ ਉਹ ਸੱਚੀ ਸਿੱਖ ਕੇ ਜਾਓਗੇ ਅਰਸ਼ਦੀਪ ਤੁਹਾਨੂੰ ਪੁੱਛਣਾ ਚਾਹਾਂਗੇ ਰਿਸ਼ਤਿਆਂ ਦੀ ਇੰਪੋਰਟੈਂਸ ਬਾਰੇ ਦੱਸਿਆ ਗਿਆ ਔਰ ਕਿਹਾ ਗਿਆ ਹੈ ਕਿ ਰਿਸ਼ਤੇ ਜ਼ਿਆਦਾ ਇੰਪੋਰਟੈਂਟ ਹੁੰਦੇ ਪੈਸੇ ਨਹੀਂ ਹੈ ਨਾ ਸੋ ਬਹੁਤ ਅੱਛਾ ਮੈਸੇਜ ਹੈ ਹੋਰ ਵੀ ਬਹੁਤ ਪਿਆਰੇ ਪਿਆਰੇ ਜਿਹੜੇ ਮੈਸੇਜ ਇਸ ਫਿਲਮ ਦੇ ਵਿੱਚ ਕਾਮੇਡੀ ਦੇ ਨਾਲ ਨਾਲ ਜਿਹੜੇ ਆ ਦਿਖ ਰਹੇ ਆ ਸੋ ਤੁਸੀਂ ਕਿੰਨਾ ਇੰਜੋਏ ਕੀਤਾ ਮੈਂ ਬਹੁਤ ਇੰਜੋਏ ਕੀਤਾ ਔਰ ਬਹੁਤ ਦੇਰ ਬਾਅਦ ਮੈਂ ਥੀਏਟਰ 'ਚ ਫਿਲਮ ਦੇਖਣ ਆਈ ਹਾਂ ਐਂਡ ਆਈ ਇੰਜੋਇਡ ਇਟ ਮੈਨੂੰ ਇੰਨਾ ਕੌਮਿਕ ਉਹਨਾਂ ਦਾ ਪਸੰਦ ਆਇਆ ਸੋ ਮੈਂ ਸਾਰਿਆਂ ਨੂੰ ਅਪੀਲ ਵੀ ਕਰਦੀ ਹਾਂ ਕਿ ਜ਼ਰੂਰ ਇਹ ਮੂਵੀ ਦੇਖੋ ਔਰ ਇੰਸਪਾਇਰ ਹੋਵੋ ਕਿ ਅੱਛੀਆਂ ਲਾਈਫਸ ਜੀਓ ਸਟ੍ਰੈਸ ਫਰੀ ਲਾਈਫਸ ਜੀਓ ਇੱਕੋ ਹੀ ਲਾਈਫ ਆ ਸੋ ਹੋਪ ਸੋ ਇਹਨਾਂ ਦਾ ਜੋ ਵੀ ਆਊਟਕਮ ਹੈ ਇਹਨਾਂ ਨੂੰ ਅੱਛੀ ਮਿਲੇ ਸੋ ਹੋਪ ਫੋਰ ਦ ਬੈਸਟ ਸੋ ਫਿਲਮ ਮਾਂ ਦਾ ਲਾਡਲਾ ਦੇ ਪ੍ਰੀਮੀਅਰ ਤੇ YCB ਵੱਲ ਪਹੁੰਚੇ ਹੋਏ ਨੇ ਗੱਲਬਾਤ ਕਰਦੇ ਹਾਂ ਰੈਵੀ ਜੀ ਹੈਗੇ ਆ ਇੱਥੇ ਔਰ ਉਹਨਾਂ ਤੋਂ ਇਲਾਵਾ ਜਿਹੜਾ ਹੈ ਬੂਟਾ ਹੈਗੇ ਔਰ ਗੈਵੀ ਦੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਰੇ ਥੈਂਕ ਯੂ ਸੋ ਮਚ ਮੈਮ ਕੀ ਹਾਲ ਚਾਲ ਬਹੁਤ ਵਧੀਆ ਜੀ ਤੁਸੀਂ ਹਾਂਜੀ ਹਾਂਜੀ ਬਹੁਤ ਵਧੀਆ ਤੁਸੀਂ ਸੁਣਾਓ ਠੀਕ ਹੋ ਬਸ ਆਲ ਗੁੱਡ ਐਂਡ ਪਹਿਲਾਂ ਤਾਂ ਇਹ ਦੱਸੋ ਇਸ ਤੋਂ ਪਹਿਲਾਂ ਕਿ YCB 2 ਦੀ ਗੱਲ ਕਰਾਂ ਇਹ ਦੱਸੋ ਕਿ ਮਾਂ ਦਾ ਲਾਡਲਾ ਦਾ ਜਿਹੜਾ ਪ੍ਰੀਮੀਅਰ ਅੱਜ ਹੋਇਆ ਹੈ ਕਿਵੇਂ ਦਾ ਰਿਵਿਊ ਹੈ ਤੁਸੀਂ ਨਹੀਂ ਬਹੁਤ ਵਧੀਆ ਲੱਗਿਆ ਜੀ ਕਿਉਂਕਿ ਜੱਸੜ ਬਾਈ ਦੇ ਹਮੇਸ਼ਾ ਸੀਰੀਅਸ ਕਰੈਕਟਰਸ ਦੇਖੇ ਨੇ ਤਾਂ ਅੱਜ ਅਸੀਂ ਬੜੇ ਐਕਸਾਈਟਡ ਸੀਗੇ ਕਾਮੇਡੀ ਕਰੈਕਟਰ ਦੇਖਣ ਨੂੰ ਅਤੇ ਬੜਾ ਨੈਚੁਰਲ ਬਾਈ ਨੇ ਐਕਟ ਕੀਤਾ ਅਤੇ ਬਹੁਤ ਮਜ਼ਾ ਆਇਆ ਅਤੇ ਜਿੰਨੇ ਜਿਹੜੇ ਲੈਂਦੇ ਪੰਜਾਬ ਦੇ ਵੀ ਜਿੰਨੇ ਸੀਗੇ ਆਰਟਿਸਟ ਉਹਨਾਂ ਨੇ ਵੀ ਬੜਾ ਵਧੀਆ ਕੰਮ ਕੀਤਾ ਅਤੇ ਜਿਹੜਾ ਖਾਸ ਕਰਕੇ ਜਿਹੜਾ ਬੱਚਾ ਸੀ ਕੇਵਿਨ ਹੀ ਸੀ ਨਾ ਕੇਵਲ ਉਹ ਬੜਾ ਵਧੀਆ ਸੀ ਐਕਟ ਤੋਂ ਬਹੁਤ ਮਜ਼ਾ ਆਇਆ ਤੁਸੀਂ ਤੁਹਾਡਾ ਕੀ ਰਿਵਿਊ ਹੈ ਫਿਲਮ ਆਪਣਾ ਵੀ ਇਹੀ ਰਿਵਿਊ ਹੈ ਜੀ ਵੀ ਮਤਲਬ ਹਾਂਜੀ ਹਾਂ ਫਿਲਮ ਬਹੁਤ ਵਧੀਆ ਲੱਗੀ ਜੀ ਬਹੁਤ ਮਤਲਬ ਕਮੇਡੀ ਸੀਗੀ ਫਿਲਮ 'ਚ ਮੈਸੇਜ ਵੀ ਸੋਹਣਾ ਸੀ ਹਾਂ ਜਿਵੇਂ ਕਿ ਪਤਾ ਹੀ ਸੀਗਾ ਵੀ ਜਿਵੇਂ ਜੱਸੜ ਬਾਈ ਦੀਆਂ ਜਿੰਨੀਆਂ ਫਿਲਮਾਂ ਆਈਆਂ ਨੇ ਜੀ ਸਾਰੀਆਂ 'ਚ ਬਹੁਤ ਸੋਹਣੇ ਮੈਸੇਜ ਦਿੱਤੇ ਨੇ ਤਾਂ ਇਹ ਫਿਲਮ ਦੇ ਵਿੱਚ ਵੀ ਇੱਕ ਮਤਲਬ ਨਵਾਂ ਚੀਜ਼ ਸੀਗੀ ਉਹ ਕਮੇਡੀ ਸੀਗੀ ਜਿਹੜੀ ਬਾਈ ਦਾ ਕਰੈਕਟਰ ਸੀਗਾ ਕਮੇਡੀ ਅਤੇ ਉਹਦੇ ਨਾਲ ਨਾਲ ਮੈਸੇਜ ਤਾਂ ਉਹਦਾ ਮਤਲਬ ਸੋਹਣਾ ਸੀ ਜਿਹੜਾ ਉਹ ਦੇਖ ਹੀ ਗਏ ਨੇ ਰਿਸ਼ਤਿਆਂ ਦੀ ਅਹਿਮੀਅਤ ਦੱਸੀ ਗਈ ਹੈ ਕਿ ਪੈਸੇ ਤੋਂ ਬਾਅਦ ਜਿਹੜੀ ਅਹਿਮੀਅਤ ਹੁੰਦੀ ਹੈ ਉਹ ਰਿਸ਼ਤੇ ਦੀ ਹੁੰਦੀ ਹੈ ਸੋ ਐਂਡ ਦੇ ਵਿੱਚ ਹਾਸੇ ਦੇ ਨਾਲ ਜਿਹੜੇ ਇਮੋਸ਼ਨਸ ਵੀ ਜਿਹੜੇ ਹੈ ਨਾ ਉਹ ਹੈਗੇ ਆ ਸੋ ਜਦੋਂ ਤੁਸੀਂ ਫਿਲਮ ਦੇਖ ਰਹੇ ਸੀਗੇ ਸੋ ਐਂਡ ਦੇ ਵਿੱਚ ਜਿਹੜਾ ਆਉਂਦਾ ਹੈ ਕਿ ਹਾਂ ਪੈਸੇ ਨਹੀਂ ਇੰਪੋਰਟੈਂਟ ਫੈਮਿਲੀ ਇੰਪੋਰਟੈਂਟ ਹੁੰਦੀ ਹੈ ਉਸ ਚੀਜ਼ ਨੂੰ ਤੁਸੀਂ ਵੀ ਫੀਲ ਕੀਤਾ ਹੋਊਗਾ ਹਾਂਜੀ ਹਾਂਜੀ ਬਿਲਕੁਲ ਮਤਲਬ ਬਹੁਤ ਸੋਹਣਾ ਮੈਸੇਜ ਕਨਵੇ ਹੁੰਦਾ ਅਤੇ ਐਕਟਿੰਗ ਵਾਈਜ਼ ਸਭ ਨੂੰ ਮਤਲਬ ਅਟੈਚਮੈਂਟ ਹੁੰਦੀ ਹੈ ਕਰੈਕਟਰ ਨਾਲ ਤਾਂ ਜੁੜੀ ਜਾਂਦੇ ਆ ਉਸ ਚੀਜ਼ ਨਾਲ ਸਾਰੇ ਬਿਲਕੁਲ ਉਹ ਚੀਜ਼ ਮਤਲਬ ਪੈਸਾ ਜ਼ਰੂਰੀ ਨਹੀਂ ਰਿਸ਼ਤੇ ਜ਼ਰੂਰੀ ਆ ਉਹ ਚੀਜ਼ ਫੀਲ ਹੁੰਦੀ ਹੈ ਅੱਛਾ ਰੈਬੀ ਜਦੋਂ ਤੁਸੀਂ ਫਿਲਮ ਦੇਖਦੇ ਹੋ ਕੋਈ ਵੀ ਤੇ ਉਹਦੇ ਵਿੱਚ ਮੈਨੂੰ ਇਹ ਤਾਂ ਮੈਨੂੰ ਪਤਾ ਹੈ ਕਿ ਓਬਵੀਅਸਲੀ ਲੈ ਕੇ ਬਹਿੰਦੇ ਹੋਗੇ ਆਪਣੀ ਫੈਨ ਕਾਪੀ ਔਰ ਨੋਟਿਸ ਕਰਦੇ ਹੋਗੇ ਹਰ ਚੀਜ਼ ਤੋਂ ਮਾਂ ਦਾ ਲਾਡਲੇ ਦੇ ਵਿੱਚ ਕਿਹੜੀ ਕਿਹੜੀ ਚੀਜ਼ਾਂ ਨੋਟਿਸ ਕੀਤੀਆਂ ਜਾਂ ਹੋਰ ਜਿਹੜੀ ਰਿਲੀਜ਼ ਹੋਈ ਆ ਹਾਲੇ ਦੇ ਵਿੱਚ ਫਿਲਮ ਦੇ ਉਹਦੇ ਵਿੱਚ ਕੀ ਕੀ ਨਹੀਂ ਨੋਟਿਸ ਤਾਂ ਹੁਣ ਮੈਡਮ ਹੋ ਜਾਣਾ ਤਿੰਨੇ ਚੀਜ਼ਾਂ ਸਾਹਮਣੇ ਆ ਸਕ੍ਰਿਪਟ ਵੀ ਆਪ ਡਾਇਰੈਕਸ਼ਨ ਵੀ ਐਡੀਟਿੰਗ ਵੀ ਮੈਂ ਤਾਂ ਦਿਮਾਗ ਤਾਂ ਉੱਧਰ ਹੀ ਰਹਿੰਦਾ ਵੀ ਹਾਂ ਵਟ ਨੈਕਸਟ ਵੀ ਹੁਣ ਕਿਹੜਾ ਕੱਟ ਲੱਗੇਗਾ ਜਾਂ ਜਿਹੜੀ ਚੀਜ਼ ਹੋਏਗਾ ਤਾਂ ਬੜਾ ਵਧੀਆ ਜਿੱਦਾਂ ਪਹਿਲਾਂ ਹੀ ਵੀ ਜਿੱਦਾਂ ਜੱਸੜ ਬਾਈ ਦਾ ਕਲੋਥ ਸ਼ਾਟ ਤੋਂ ਹੀ ਸ਼ੁਰੂਆਤ ਕੀਤੀ ਹੈ ਕੈਮਰੇ 'ਚ ਸਿੱਧਾ ਦੇਖ ਰਹੇ ਨੇ ਤਾਂ ਮੈਨੂੰ ਵਧੀਆ ਲੱਗਿਆ ਨਾ ਇੱਕ ਵਧੀਆ ਸ਼ੁਰੂਆਤ ਸੀਗੀ ਸੋ ਬਸ ਨੋਟਿਸ ਤਾਂ ਕਰਦੇ ਰਹੇ ਨੇ ਮੈਮ ਅਤੇ ਬੜਾ ਵਧੀਆ ਲੱਗਿਆ ਬਾਈ ਦਾ ਉਹਨਾਂ ਦਾ ਜਿਹੜਾ ਸੀਗਾ ਮੂਵੀ ਦੇ ਡਾਇਰੈਕਸ਼ਨ ਪੁਆਇੰਟ ਆਫ ਵਿਊ ਤੋਂ ਦੇਖੀਏ ਤਾਂ ਵਧੀਆ ਟੈਕਨੀਕਲ 'ਚ ਹੋ ਜਾਵਾਂਗੇ ਜੀ ਬਾਹਲੇ ਬਸ ਵਧੀਆ ਸੀ ਸਾਰਾ ਲੋਕਾਂ ਨੇ ਬੋਰ ਹੋ ਜਾਣਾ ਕਹਿਣਗੇ ਕੀ ਗੱਲਾਂ ਕਰੀ ਜਾਂਦਾ ਉੱਤੋਂ ਲੰਘ ਜਾਣਗੀਆਂ ਜੀ ਸੋ ਗਾਈਜ਼ ਇਹ ਤਾਂ ਸੀ ਪ੍ਰੀਮੀਅਰ ਨਾਈਟ ਆਫ ਫਿਲਮ ਮਾਂ ਦਾ ਲਾਡਲਾ ਤਰਸੇਮ ਜੱਸਾ ਨੀਰੂ ਬਾਜਵਾ ਦੇ ਇੱਥੇ ਨਹੀਂ ਪਹੁੰਚ ਪਾਏ ਬਟ ਉਹਨਾਂ ਤੋਂ ਇਲਾਵਾ ਜਸ ਬਾਜਵਾ ਔਰ ਰਾਜਵੀਰ ਜਵੰਦਾ ਔਰ ਹੋਰ ਵੀ ਅਸੀਂ ਆਰਟਿਸਟ ਇੱਥੇ ਦੇਖੇ ਔਰ ਉਹਨਾਂ ਦੇ ਰਿਵਿਊਜ਼ ਜਿਹੜੇ ਹੈ ਉਹ ਜਾਣੇ ਹੈ ਕਿ ਉਹ ਉਹਨਾਂ ਨੂੰ ਕਿਵੇਂ ਦੀ ਫਿਲਮ ਲੱਗੀ ਹੈ ਔਰ ਤਰਸੇਮ ਦਾ ਜਿਹੜਾ ਕਰੈਕਟਰ ਹੈ ਕਿਉਂਕਿ ਅਸੀਂ ਹਮੇਸ਼ਾ ਦੇਖਦੇ ਹਾਂ ਕਿ ਤਰਸੇਮ ਥੋੜ੍ਹਾ ਰੂਬੀਲਾ ਜਿਹਾ ਜਿਹੜਾ ਕਿਰਦਾਰ ਹੈ ਉਹ ਜ਼ਿਆਦਾ ਨਹੀਂ ਪਾਉਣਾ ਪਸੰਦ ਕਰਦੇ ਨੇ ਬਟ ਇਹਦੇ ਵਿੱਚ ਤਰਸੇਮ ਕਾਮੇਡੀ ਕਰਦੇ ਸਾਨੂੰ ਜਿਹੜੇ ਫੁੱਲ ਔਨ ਕਾਮੇਡੀ ਕਰਦੇ ਦੇਖੇ ਨੇ ਸੋ ਉਹਨਾਂ ਦੇ ਰਿਵਿਊਜ਼ ਜਾਣਨੇ ਹੈ ਸੋ ਕੱਲ੍ਹ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਯਾਨੀ ਕਿ 16 ਸਪਤੰਬਰ ਨੂੰ ਤੁਸੀਂ ਜ਼ਰੂਰ ਦੇਖਿਓ ਔਰ ਆਪਣੇ ਰਿਵਿਊਜ਼ ਦੇ ਕਿ ਤੁਹਾਡੇ ਕੀ ਰਿਵਿਊਜ਼ ਹੈ ਫਿਲਮ ਮਾਂ ਦਾ ਲਾਡਲਾ ਨੂੰ ਲੈ ਕੇ ਔਰ ਸਾਰੇ ਲਾਡਲੇ ਅਤੇ ਲਾਡਲੀਆਂ ਆਪਣੇ ਪੇਰੈਂਟਸ ਨੂੰ ਲੈ ਕੇ ਜ਼ਰੂਰ ਜਾਓ ਅਤੇ ਇਹ ਫਿਲਮ ਦੇਖੋ ਅਗਲੀ ਵਾਰ ਮਿਲਦੇ ਹਾਂ ਟਿਲ ਦੈਨ ਮੀ ਦਿਸ ਇਜ਼ ਨੇਹਾ ਮਨਹਾਸ ਸਾਈਨਿੰਗ ਆਫ ਬਾਏ ਟਾਰਾ